सारिआं नूं प्यार भरी सति श्री अकाल। मेरा नाम मनदीप कौर है ते मैं तुहाडा मेरे यूट्यूब चैनल पाथ टू शोर सक्सैस ते स्वागत करदी हाँ। अज दी वीडियो दे विच आपां जो इनवायरमेंट दा टॉपिक आ रहे सी उस दे नाल जो रिलेटड इंपॉर्टेंट MCQs हन उह कवर करांगे। तुसीं इस वीडियो नूं वध तों वध स्टूडेंट्स नाल शेयर कर देना तां कि उह जो पेपर है उस दी तैयारी चंगी तरह कर लैण ते फ्री ऑफ कॉस्ट अपना जो मटीरियल है उहनां तक पहुँच सके। तो आपां स्टार्ट करदे हाँ जी फस्ट क्वेश्चन तों। फस्ट है जी वातावरण के जैविक कारक हैं, यह होंगे है जी जो अबायोटिक फैक्टर हैं वातावरण के, वह किहड़े हैं? तो वह हैं जी सारे, सस्सा इज़ द राइट आंसर। सूरज की रोशनी, भूमि, तापमान, वर्खा सारे ही इसके कारक हैं। नैक्सट है जी निवास स्थान तो की भाव है, निवास स्थान आप कहने हैबिटाट, यदा की मतलब है? इसका मतलब है जी जीव के रहन का स्थान। सो ऊड़ा इज़ द राइट आंसर। नैक्सट है जी पौद्या के हरा रंग होने का की कारण होंगे है? इसका आंसर होंगे है जी क्लोरोफिल, क्लोरोफिल के कारण जो पौधे है उन्होंने हरा रंग हो जाता है। नैक्सट है जी हेठ लिखा कि तत् जैविक तो अजैविक घटकों जोड़ता है? तो कि इसका इंग्लिश आप कह सकते हैं कि बायोटिक तो अबायोटिक कंपोनेंट्स किस के द्वारा कनैक्टड होंगे हैं? तो ये कनैक्टड होंगे हैं जी सस्सा सारिया राही, जो इस पौष्टिक तत्व भोजन लड़ी ऊर्जा सारे ही इस आ जाते हैं जो बायोटिक तो बायोटिक कंपोनेंट्स कनैक्ट करते हैं। नैक्सट है जी जो इनवायरमेंट के रिलेटड एजुकेशन है वह किसने स्टार्ट की? तो वह स्टार्ट की गई सी मेनका गांधी द्वारा। ऊड़ा इज़ द राइट आंसर। जो हू स्टार्ट नैक्सट है जी जो स्टडी है इनवायरमेंट की इज इन फैक्ट द स्टडी, जो अपनी वातावरण का अध्ययन है ये असल में किस चीज़ का अध्ययन है? तो यह है जी अपने चौगिरदे का, मतलब अपनी जो सराउंडिंग्स है उसकी स्टडी ही आप वातावरण की स्टडी कहने हाँ। नैक्सट है जी चिर स्थाई विकास लिए हेठ लिखे चो की जरूरी है? जो सस्टेनेबल डेवलपमेंट होंगी है वो की चीज़ा जरूरी हैं? उपरोक्त सारे ही जरूरी हैं, जिस प्रकृतिक साधनों का नियोजित ढंग उपयोग, जो नैचुरल रिसोर्स हैं उन्होंने किस तरह अपनी साफ संभाल करनी है, किस तरह उन्होंने उचित प्रयोग करना है, तो सस्टेनेबल डेवलपमेंट लिए सारी इस विच आ जाते हैं। नैक्सट है जी जो इको सिस्टम है, इको सिस्टम की परिभाषा डेफिनेशन किसने दी है? तो यह दी गई है टांसले द्वारा। सो आड़ा इज़ द राइट आंसर। विच इज़ द मेन फोर्स ऑफ एन इको सिस्टम, जो पर्यावरणक प्रबंध है इसमें चलाने वाला मुख्य तत्व कौन होता है? तो है जी सौर ऊर्जा, जिसनों आप सौर ऊर्जा या सोलर एनर्जी कहने हैं। नैक्सट है जी जो जैविक समुदाय है इस प्राइमरी खपतकार किहड़े होंगे हैं? जो बायोटिक कम्यूनिटी है ये जो प्राइमरी खपतकार हैं वो किहड़े हैं? तो वह होंगे हैं जी सस्सा ऑप्शन शाकाहारी हर्बीवोरस। नैक्सट है जी भोजन लड़ी कैसे ना खत्म होंगी है? तो भोजन लड़ी जो सेकेंडरी मांसाहारी हैं और सेकेंडरी कार्निवोरस हैं उन्होंने खत्म हो जाती है। पर्यावरणक प्रणाली के जैविक घटकों में किसको शामिल किया जाता है? तो इस आप कि शामिल करते हैं? इस जी उत्पादक जिन्होंने आप प्रोड्यूसर कहने हाँ, खपतकार जिन्होंने कंज्यूमर कहने हाँ, निखेड़क जिन्होंने आप डीकंपोजर कहने, ये सारे ही इस आ जाते हैं। नैक्सट है जी हेठ लिखा कि परपोषी घटक है इन्हों के है जिहड़ा कि हिटरोट्रॉफिक कंपोनेंट है, एक परपोषी घटक है तो इन्हों के परपोषी घटक है जी? वह है उत्पादक ईडी। बायोस्फीयर किस चीज़ का बनया होंगे है? बायोस्फीयर सारिया चीज़ों पर मिलकर बनता है जी, स्थल मंडल जिसनों आप लिथोस्फीयर कहने हाँ, वायुमंडल जिसनों आप एटमोसफीयर कहने हाँ, हाइड्रोस्फीयर जिसनों आप जालमंडल कहने हाँ। सो सस्सा इज़ द राइट आंसर। नैक्सट है जी बायोम का की भाव है? इसका अर्थ होंगे है खेतर के पौद्या का जीवन, खेतर के पौधे के जीव, खेतर के पंछी। सो सस्सा इज़ द राइट आंसर, इस सारे ही हैं जो कवर हो जाते हैं। नैक्सट है जी जो विश्व वातावरण दिवस है वर्ल्ड इनवायरमेंट डे है कदों मनाया जाता है? तो मनाया जाता है जी 5 जून में। सस्सा इज़ द राइट आंसर। नैक्सट है हेठ लिखा कि पर्यावरण प्रबंधक का अजैविक घटक नहीं है, इन्हों के है जो कि अबायोटिक कंपोनेंट जो इको सिस्टम है उसका एक पार्ट नहीं है? तो वह है जो कंपोनेंट नहीं है तो वह है निखेड़क जो है डीकंपोजर। नैक्सट है जी विच ऑफ द फॉलोइंग गैस है ग्रीन हाउस इफेक्ट, इन्हों कि गैस है जिसका ग्रीन प्रभाव हाउस वाली गैस है? तो वह है कार्बन डाइऑक्साइड। नैक्सट है जी कि गैस ओजोन नष्ट करने की समर्था रखती है, ओजोन कि गैस है जो खत्म डिस्ट्रॉय करती है? तो वह है जी सल्फर डाइऑक्साइड। विच गैस डिस्ट्रॉय द ओजोन, यह हो गया जी सल्फर डाइऑक्साइड। नैक्सट है वातावरणी तत्वों में शामिल हैं,
एनवायरमेंट ਦੇ ਵਿੱਚ ਕੀ-ਕੀ ਚੀਜ਼ਾਂ ਇਨਕਲੂਡ ਹਨ ਤਾਂ ਇਸ ਵਿੱਚ ਬਾਇਓਟਿਕ ਤੇ ਅਬਾਇਓਟਿਕ ਦੋਨੋਂ ਹੀ ਤੱਤ ਇਸ ਦੇ ਵਿੱਚ ਆਉਂਦੇ ਹਨ ਸੋ ਈ ਡੀ ਇਜ਼ ਦਾ ਰਾਈਟ ਆਨਸਰ ਨੈਕਸਟ ਹੈ ਜੀ ਧਰਤੀ ਦੇ ਵਾਯੂਮੰਡਲ ਵਿੱਚ ਗੈਸਾਂ ਦਾ ਚੁਗਰਦਾ ਕਿੰਨੀ ਉਚਾਈ ਤੱਕ ਹੈ ਤਾਂ ਵਾਯੂਮੰਡਲ ਵਿੱਚ ਜੋ ਗੈਸਾਂ ਦਾ ਚੁਗਰਦਾ ਹੈ ਉਹ 50 ਕਿਲੋਮੀਟਰ ਤੱਕ ਹੈ ਈ ਡੀ ਇਜ਼ ਦਾ ਰਾਈਟ ਆਨਸਰ ਨੈਕਸਟ ਹੈ ਦਲਦਲ ਜੀਵਨ ਦਾ ਜ਼ਮੀਨ ਹੁੰਦੀ ਹੈ ਜੋ ਉਸ ਦਾ ਸੰਬੰਧ ਕਿਸ ਦੇ ਨਾਲ ਹੁੰਦਾ ਹੈ ਵੈਟਲੈਂਡ ਜੋ ਹੁੰਦੀਆਂ ਹਨ ਉਹਨਾਂ ਦਾ ਰਿਲੇਸ਼ਨ ਕਿਸ ਦੇ ਨਾਲ ਹੁੰਦਾ ਹੈ ਤਾਂ ਇਸ ਦਾ ਸੰਬੰਧ ਹੁੰਦਾ ਜੀ ਤਾਜ਼ੇ ਪਾਣੀ ਦੀ ਪਰਿਆਵਰਨ ਪ੍ਰਣਾਲੀ ਦੇ ਨਾਲ ਫਰੈਸ਼ ਵਾਟਰ ਈਕੋਸਿਸਟਮ ਦੇ ਨਾਲ ਸੋ ਈ ਡੀ ਇਜ਼ ਦਾ ਰਾਈਟ ਆਨਸਰ ਜੀਵ ਕਿੱਥੇ ਨਹੀਂ ਰਹਿ ਸਕਦਾ ਨੈਕਸਟ ਕੁਐਸਚਨ ਹੈ ਜੀਵ ਜੋ ਹੁੰਦਾ ਐਨੀਮਲ ਕੈਨੋਟ ਲੀਵ ਓਨ ਕਿੱਥੇ ਨਹੀਂ ਰਹਿ ਸਕਦੇ ਖਲਾਅ ਦੇ ਵਿੱਚ ਸਪੇਸ ਦੇ ਵਿੱਚ ਜੋ ਜੀਵ ਹਨ ਉਹ ਨਹੀਂ ਰਹਿ ਸਕਦੇ ਸੋ ਈ ਡੀ ਇਜ਼ ਦਾ ਰਾਈਟ ਆਨਸਰ ਨੈਕਸਟ ਹੈ ਜੀ ਜੋ ਵਾਯੂਮੰਡਲ ਹੈ ਉਸ ਵਿੱਚ ਆਕਸੀਜਨ ਦੀ ਕਿੰਨੀ ਪ੍ਰਤੀਸ਼ਤ ਹੁੰਦੀ ਹੈ ਵਾਯੂਮੰਡਲ ਦੇ ਵਿੱਚ ਜੋ ਆਕਸੀਜਨ ਹੈ ਉਹ 20.9% ਹੈ ਸੋ ਆਲਾ ਇਜ਼ ਦਾ ਰਾਈਟ ਆਨਸਰ ਨੈਕਸਟ ਹੈ ਜੀ ਜੋ ਰੇਤ ਹੈ ਗਾਰ ਮਿੱਟੀ ਹੈ ਕੰਕਰ ਰੋੜੀ ਹੈ ਇਹਦਾ ਅਲੱਗ ਅਲੱਗ ਮਿਸ਼ਰਣ ਮਿੱਟੀ ਦੀ ਕਿਹੜੀ ਕਿਸਮ ਦੇ ਨਾਲ ਸੰਬੰਧਿਤ ਹੈ ਤਾਂ ਇਹ ਸੰਬੰਧਿਤ ਹੁੰਦਾ ਹੈ ਜੀ ਬੀ ਹੋਰਾਈਜ਼ਨ ਨਾਲ ਜੋ ਪਰਿਸਥਿਤਿਕ ਪ੍ਰਬੰਧ ਹੈ ਉਸਨੂੰ ਗਤੀਸ਼ੀਲ ਸੰਤੁਲਨ ਕਿਹੜਾ ਤੱਤ ਪ੍ਰਦਾਨ ਕਰਦਾ ਹੈ ਤਾਂ ਇਸ ਨੂੰ ਕਿਹੜਾ ਤੱਤ ਪ੍ਰਦਾਨ ਕਰਦਾ ਹੈ ਜੀ ਉੱਪਰ ਦਿੱਤੇ ਸਾਰੇ ਜਿਸ ਵਿੱਚ ਭੋਜਨ ਜਾਲ ਜੈਵ ਭੂਰ ਸਾਇਨ ਊਰਜਾ ਪ੍ਰਵਾਹ ਸਾਰੇ ਹੀ ਇਸ ਦੇ ਵਿੱਚ ਹਨ ਜੋ ਆ ਜਾਂਦੇ ਹਨ ਨੈਕਸਟ ਹੈ ਜੀ ਵਾਤਾਵਰਨ ਦੇ ਵਿੱਚ CO2 ਅਤੇ O2 ਇਹਨਾਂ ਦਾ ਜੋ ਅਨੁਪਾਤ ਦਾ ਸੰਤੁਲਨ ਹੈ ਉਹਨਾਂ ਦਾ ਜੋ ਬੈਲੈਂਸ ਹੈ ਉਹ ਕੌਣ ਮੇਨਟੇਨ ਕਰਕੇ ਰੱਖਦਾ ਹੈ ਤਾਂ ਉਹ ਰੱਖਦੇ ਹਨ ਜੀ ਉਪਰੋਕਤ ਸਾਰੇ ਜਿਸ ਦੇ ਵਿੱਚ ਉਤਪਾਦਕ ਪ੍ਰੋਡਿਊਸਰ ਡੀਕੰਪੋਜ਼ਰ ਅਤੇ ਸਵੈ ਉਤਪਾਦਕ ਜਿਹਨਾਂ ਆਪਾਂ ਹੈਟਰੋਟ੍ਰੋਫਸ ਕਹਿੰਦੇ ਹਾਂ ਇਹ ਸਾਰੇ ਹੀ ਵਾਤਾਵਰਨ ਦੇ ਵਿੱਚ CO2 ਅਤੇ O2 ਦਾ ਜੋ ਬੈਲੈਂਸ ਹੈ ਉਹ ਬਣਾ ਕੇ ਰੱਖਦੇ ਹਨ ਨੈਕਸਟ ਹੈ ਜੀ ਜੋ ਪਰਿਆਵਰਨ ਅਨੁਕ੍ਰਮਣ ਹੈ ਇਹਦੇ ਵਿੱਚ ਅੰਤਿਮ ਚਰਨ ਕਿਹੜਾ ਹੈ ਤਾਂ ਇਸ ਦੇ ਵਿੱਚ ਜੋ ਅੰਤਿਮ ਚਰਨ ਆਏਗਾ ਉਹ ਹੈ ਜੀ ਅੰਤ ਜਿਸ ਨੂੰ ਆਪਾਂ ਕਲਾਈਮੈਕਸ ਕਹਿੰਦੇ ਹਾਂ ਨੈਕਸਟ ਹੈ ਜੀ ਇੱਕ ਵਾਤਾਵਰਨ ਦੇ ਘਟਕ ਸਦੈਵ ਕਿਹੋ ਜਿਹੇ ਹੁੰਦੇ ਹਨ ਜੋ ਆਪਾਂ ਕਹਿ ਸਕਦੇ ਹਾਂ ਵੀ ਕੰਪੋਨੈਂਟਸ ਆ ਜੋ ਇਨਵਾਇਰਮੈਂਟ ਦੇ ਉਹ ਹਮੇਸ਼ਾ ਕਿੱਦਾਂ ਹੁੰਦੇ ਹਨ ਤਾਂ ਉਹ ਪਰਸਪਰ ਨਿਰਭਰਤਾ ਵਾਲੇ ਹੁੰਦੇ ਹਨ ਇੰਟਰਡਿਪੈਂਡੈਂਟ ਹੁੰਦੇ ਹਨ ਨੈਕਸਟ ਹੈ ਜੀ ਵਰਤਮਾਨ ਪਰਿਆਵਰਨਕ ਸੰਕਟ ਕੀ ਸਿੱਧ ਕਰਦਾ ਹੈ ਤਾਂ ਇਹ ਜੀ ਸਾਰੀਆਂ ਚੀਜ਼ਾਂ ਹੀ ਸਿੱਧ ਕਰਦੇ ਹੈ ਸਾਧਨਾਂ ਦੀ ਲਗਾਤਾਰ ਜੋ ਦੌਰ ਵਰਤੋਂ ਹੋ ਰਹੀ ਹੈ ਉਹਨਾਂ ਦਾ ਭੈੜਾ ਪ੍ਰਬੰਧਨ ਹੈ ਕਮਜ਼ੋਰ ਕਾਨੂੰਨ ਹੈ ਇਹ ਸਾਰੀਆਂ ਚੀਜ਼ਾਂ ਹੀ ਇਸ ਦੇ ਵਿੱਚ ਆਉਂਦੀਆਂ ਹਨ ਹੇਠ ਲਿਖਿਆਂ ਵਿੱਚੋਂ ਕਿਹੜਾ ਬਾਇਓਮ ਨਹੀਂ ਹੈ ਇਹਨਾਂ ਵਿੱਚੋਂ ਆਪਾਂ ਇੱਕ ਦੱਸਣਾ ਹੈ ਜੋ ਬਾਇਓਮ ਨਹੀਂ ਹੈ ਤਾਂ ਜੋ ਤਲਾਬ ਹੈ ਤਲਾਬ ਜਿਸ ਨੂੰ ਆਪਾਂ ਪੌਂਡ ਵੀ ਕਹਿ ਦਿੰਦੇ ਹਾਂ ਉਹ ਬਾਇਓਮ ਨਹੀਂ ਹੈ ਨੈਕਸਟ ਹੈ ਜੀ ਇੱਕ ਪਰਿਆਵਰਨਕ ਪ੍ਰਬੰਧ ਵਿੱਚ ਊਰਜਾ ਦਾ ਵਹਾਅ ਕਿਸ ਪ੍ਰਕਾਰ ਦਾ ਹੁੰਦਾ ਹੈ ਆਪਾਂ ਕਹਿ ਸਕਦੇ ਹਾਂ ਜੀ ਫਲੋ ਆਫ ਐਨਰਜੀ ਹੈ ਜੋ ਈਕੋਸਿਸਟਮ ਦੇ ਵਿੱਚ ਉਹ ਕਿਸ ਪ੍ਰਕਾਰ ਦੀ ਹੁੰਦੀ ਹੈ ਤਾਂ ਆਪਾਂ ਪਹਿਲਾਂ ਵੀ ਪੜ੍ਹਿਆ ਸੀ ਜੀ ਇਹ ਕਿਸ ਤਰ੍ਹਾਂ ਦੀ ਹੁੰਦੀ ਹੈ ਯੂਨੀਡਾਇਰੈਕਸ਼ਨਲ ਹੁੰਦੀ ਹੈ ਇੱਕ ਦਿਸ਼ਾ ਦੇ ਵਿੱਚ ਨਿਖੇੜਕ ਹਨ ਨਿਖੇੜਕ ਕੀ ਹੁੰਦੇ ਹਨ ਇਸ ਵਿੱਚ ਬੈਕਟੀਰੀਆ ਅਤੇ ਉੱਲੀ ਜੋ ਹਨ ਫੰਗਸ ਅਤੇ ਬੈਕਟੀਰੀਆ ਨਿਖੇੜਕ ਹਨ ਹਰੇ ਪੌਦੇ ਕਿਹੜੇ ਪੱਧਰ 'ਤੇ ਹੁੰਦੇ ਹਨ ਆਪਾਂ ਨੂੰ ਪਤਾ ਹੈ ਜੀ ਜੋ ਹਰੇ ਪੌਦੇ ਹਨ ਉਹ ਪਹਿਲਾ ਪੋਸ਼ਕ ਪੱਧਰ ਹੁੰਦਾ ਹੈ ਦੂਜੇ ਪੱਧਰ ਦੇ ਖਪਤਕਾਰ ਕਿਹੜੇ ਹੁੰਦੇ ਹਨ ਦੂਜੇ ਪੱਧਰ ਦੇ ਹੁੰਦੇ ਹਨ ਜੋ ਸ਼ਾਕਾਹਾਰੀ ਜੰਤੂਆਂ ਦਾ ਸ਼ਿਕਾਰ ਕਰਨ ਵਾਲੇ ਜੀਵ ਹੁੰਦੇ ਹਨ ਸੋ ਈ ਡੀ ਇਜ਼ ਦਾ ਰਾਈਟ ਆਨਸਰ ਨੈਕਸਟ ਹੈ ਜੀ ਕਲੋਰੋਫਿਲ ਗੈਸ ਦਾ ਪ੍ਰਯੋਗ ਪਾਣੀ ਨੂੰ ਕਿਸ ਤੱਤ ਤੋਂ ਮੁਕਤ ਕਰਨ ਲਈ ਕੀਤਾ ਜਾਂਦਾ ਹੈ ਤਾਂ ਪਾਣੀ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਨੂੰ ਖਤਮ ਕਰਨ ਦੇ ਲਈ ਕਲੋਰੋਫਿਲ ਜੋ ਗੈਸ ਹੈ ਉਸ ਦਾ ਪ੍ਰਯੋਗ ਕੀਤਾ ਜਾਂਦਾ ਹੈ ਨੈਕਸਟ ਹੈ ਜੀ ਦਿੱਲੀ ਵਿੱਚ ਕਿਹੜੇ ਬਾਲਣ ਨਾਲ ਬੱਸਾਂ ਚਲਾਈਆਂ ਜਾਂਦੀਆਂ ਹਨ ਦਿੱਲੀ ਦੇ ਵਿੱਚ ਜੋ ਬੱਸਾਂ ਚੱਲਦੀਆਂ ਹਨ ਤਾਂ ਉਸ ਲਈ ਕਿਹੜਾ ਬਾਲਣ ਯੂਜ਼ ਕੀਤਾ ਜਾਂਦਾ ਹੈ ਤਾਂ ਉਹ ਯੂਜ਼ ਕੀਤਾ ਜਾਂਦਾ ਹੈ ਜੀ CNG CNG ਦੀ ਫੁੱਲ ਫੋਰਮ ਕੀ ਹੁੰਦੀ ਹੈ ਕੰਪਰੈਸਡ ਨੈਚੁਰਲ ਗੈਸ ਨੈਕਸਟ ਹੈ ਜੀ ਜੋ ਵਿਸ਼ਵ ਜੰਗਲ ਦਿਨ ਹੈ ਉਹ ਕਦੋਂ ਮਨਾਇਆ ਜਾਂਦਾ ਹੈ ਇਹ ਮਨਾਇਆ ਜਾਂਦਾ 21 ਮਾਰਚ ਨੂੰ ਤੰਬਾਕੂ ਵਿਰੋਧੀ ਦਿਵਸ ਕਦੋਂ ਮਨਾਇਆ ਜਾਂਦਾ ਹੈ 31 ਮਈ ਨੂੰ 172 ਦੇਸ਼ਾਂ ਦਾ ਵਿਸ਼ਵ ਧਰਤ ਸੰਮੇਲਨ 1992 ਵਿੱਚ ਕਿੱਥੇ ਹੋਇਆ ਸੀ ਤਾਂ ਇਹ ਜੀ ਬ੍ਰਾਜ਼ੀਲ ਦੇ ਵਿੱਚ ਹੋਇਆ ਸੀ ਈਡੀ ਇਜ਼ ਦਾ ਰਾਈਟ ਆਪਸ਼ਨ ਜੀਵ ਮੰਡਲ ਵਿੱਚ ਹੇਠਾਂ ਲਿਖਿਆਂ ਵਿੱਚੋਂ ਕਿਸ ਨੂੰ ਸ਼ਾਮਿਲ ਕੀਤਾ ਜਾਂਦਾ ਹੈ ਤਾਂ ਇਸ ਦੇ ਵਿੱਚ ਜੀ ਜੀਵ ਹਵਾ ਪਾਣੀ ਅਤੇ ਧਰਤੀ ਚਾਰਾਂ ਨੂੰ ਹੀ ਸ਼ਾਮਿਲ ਕੀਤਾ ਜਾਂਦਾ ਹੈ ਭੋਜਨ ਲੜੀ ਦਾ ਪਹਿਲੇ ਪੋਸ਼ਕ ਪੱਧਰ 'ਚ ਕੌਣ ਸ਼ਾਮਿਲ ਹੁੰਦਾ ਹੈ ਤਾਂ ਇਸ ਵਿੱਚ ਸ਼ਾਮਿਲ ਹੁੰਦੇ ਹਨ ਜੀ ਜੋ ਸਵੈ ਆਹਾਰੀ ਹੁੰਦੇ ਹਨ ਵਿਸ਼ਵ ਵਾਤਾਵਰਨ ਦਿਵਸ ਕਦੋਂ ਮਨਾਇਆ ਜਾਂਦਾ ਹੈ 5 ਜੂਨ ਨੂੰ ਓਜ਼ੋਨ ਦੀ ਪਰਤ ਦੇ ਨਸ਼ਟ ਹੋਣ ਨਾਲ ਕਿਹੜੀਆਂ ਕਿਰਨਾਂ ਧਰਤੀ ਵਾਯੂਮੰਡਲ ਵਿੱਚ ਆਉਣਗੀਆਂ ਜੇ ਓਜ਼ੋਨ ਦੀ ਪਰਤ ਨਸ਼ਟ ਹੋ ਜਾਵੇਗੀ ਤਾਂ ਜੋ ਪਰਾਵੇਂਗਨੀ ਕਿਰਨਾਂ ਨੇ ਉਹ ਆਉਣਗੀਆਂ 31 ਮਈ ਨੂੰ ਕਿਹੜਾ ਦਿਨ ਮਨਾਇਆ ਜਾਂਦਾ ਹੈ ਤੰਬਾਕੂ ਵਿਰੋਧੀ ਦਿਨ 11 ਜੁਲਾਈ ਨੂੰ ਕਿਹੜਾ ਦਿਨ ਮਨਾਇਆ ਜਾਂਦਾ ਹੈ ਜੀ ਵਿਸ਼ਵ ਜਨਸੰਖਿਆ ਦਿਨ ਜਿਹਨੂੰ ਆਪਾਂ ਵਰਲਡ ਪਾਪੂਲੇਸ਼ਨ ਡੇ ਕਹਿੰਦੇ ਹਾਂ ਦੋਮਟ ਮਿੱਟੀ ਕਿਸ ਦਾ ਮਿਸ਼ਰਣ ਹੁੰਦੀ ਹੈ ਇਹ ਰੇਤ ਚੀਕਣੀ ਮਿੱਟੀ ਅਤੇ ਗਾੜ ਦਾ ਮਿਸ਼ਰਣ ਹੁੰਦੀ ਹੈ ਇਟ ਇਜ਼ ਦਾ ਰਾਈਟ ਆਨਸਰ
ਹੇਠ ਲਿਖਿਆਂ ਵਿੱਚੋਂ ਕਿਹੜਾ ਪ੍ਰਾਇਮਰੀ ਖਪਤਕਾਰ ਹੈ? ਇਹ ਹੈ ਜੀ ਸਮੁੰਦਰੀ ਘਾਹ ਡੱਕਵੀਡ। ਮਨੁੱਖ ਕੀ ਹੈ? ਮਨੁੱਖ ਸਰਵਹਾਰੀ ਹੈ। ਸੋ ਈ ਡੀ ਇਜ਼ ਦਾ ਰਾਈਟ ਆਨਸਰ। ਨੈਕਸਟ ਹੈ ਜੀ ਵਿਸ਼ੇਸ਼ ਗਿਣਤੀ ਦੇ ਵਿੱਚ ਜੋ ਪ੍ਰਾਣੀਆਂ ਦੀ ਸੰਖਿਆ ਨੂੰ ਜੀਵਨ ਪ੍ਰਦਾਨ ਕਰਨ ਦੀ ਪਰਿਆਵਰਨ ਦੀ ਸਮਰੱਥਾ ਨੂੰ ਕੀ ਆਖਿਆ ਜਾਂਦਾ ਹੈ? ਤਾਂ ਇਸ ਨੂੰ ਆਪਾਂ ਕੀ ਕਹਿੰਦੇ ਹਾਂ ਜੀ, ਜੋ ਵਿਸ਼ੇਸ਼ ਗਿਣਤੀ 'ਚ ਪ੍ਰਾਣੀਆਂ ਦੀ ਸੰਖਿਆ ਨੂੰ ਜੀਵਨ ਪ੍ਰਦਾਨ ਕਰਦਾ ਹੈ ਤਾਂ ਇਸ ਨੂੰ ਧਾਰਨ ਸਮਰੱਥਾ ਕਿਹਾ ਜਾਂਦਾ ਹੈ। ਨੈਕਸਟ ਹੈ ਜੀ ਪਰਿਆਵਰਨ ਦੀ ਧਾਰਨਾ ਕਿਸਨੇ ਦਿੱਤੀ ਸੀ? ਤਾਂ ਇਹ ਦਿੱਤੀ ਸੀਗੀ ਹੈਕਲ ਦੇ ਦੁਆਰਾ। ਵੱਖ ਵੱਖ ਜੀਵਾਂ ਅਤੇ ਉਹਨਾਂ ਦੇ ਵਾਤਾਵਰਨ ਵਿਚਾਲੇ ਜੋ ਸੰਬੰਧਾਂ ਦਾ ਅਧਿਐਨ ਹੈ ਉਸਨੂੰ ਆਪਾਂ ਕੀ ਕਹਿੰਦੇ ਹਾਂ? ਉਸਨੂੰ ਕਿਹਾ ਜਾਂਦਾ ਹੈ ਜੀ ਪਰਿਆਵਰਨਕ ਵਿਗਿਆਨ, ਇਕੋਲੋਜੀ ਕਹਿੰਦੇ ਹਾਂ ਜਿਸ ਨੂੰ ਆਪਾਂ। ਜੀਵ ਮੰਡਲ ਦਾ ਉਹ ਹਿੱਸਾ ਜਿਹੜਾ ਜੀਵਨ ਦੇ ਅਨੁਕੂਲ ਹੁੰਦਾ ਉਹਨੂੰ ਕੀ ਕਹਿੰਦੇ ਆ? ਉਸਨੂੰ ਪੀਡੋਸੋਫੀਅਰ ਕਿਹਾ ਜਾਂਦਾ। ਮਨੁੱਖੀ ਜਨਸੰਖਿਆ ਦੇ ਕੁਦਰਤੀ ਰੋਕਾਂ ਦਾ ਸਿਧਾਂਤ ਕਿਸਨੇ ਦਿੱਤਾ ਸੀ? ਆਪਾਂ ਕਹਿ ਸਕਦੇ ਹਾਂ ਕਿ ਹੂ ਗੇਵ ਦਾ ਪ੍ਰਿੰਸੀਪਲ ਆਫ ਨੈਚੁਰਲ ਚੈੱਕਸ ਔਨ ਦਾ ਪੋਪੂਲੇਸ਼ਨ। ਤਾਂ ਇਹ ਸਿਧਾਂਤ ਕਿਸਨੇ ਦਿੱਤਾ ਸੀ? ਇਹ ਦਿੱਤਾ ਸੀ ਜੀ ਅਰਸਤੂ ਨੇ। ਭੂ ਮੱਧ ਰੇਖਾ ਦੇ ਨੇੜੇ ਵਿਕਸਿਤ ਇਕੋਸਿਸਟਮ ਕਿਹੜਾ ਹੁੰਦਾ ਹੈ? ਜੋ ਭੂ ਮੱਧ ਰੇਖਾ ਦੇ ਨੇੜੇ ਵਿਕਸਿਤ ਹੁੰਦਾ ਹੈ ਤਾਂ ਉਹ ਹੁੰਦਾ ਹੈ ਜੀ ਐਵਰ ਗ੍ਰੀਨ ਫੋਰੈਸਟ, ਜਾਂ ਜਿਸ ਨੂੰ ਆਪਾਂ ਕਹਿੰਦੇ ਹਾਂ ਸਦਾ ਬਹਾਰ ਜੰਗਲ। ਹੇਠ ਲਿਖਿਆਂ ਵਿੱਚੋਂ ਕਿਸ ਨੂੰ ਇਕੋਲੋਜੀ ਦੀ ਇਕਾਈ ਵਜੋਂ ਜਾਣਿਆ ਜਾਂਦਾ ਹੈ? ਤਾਂ ਆਪਾਂ ਪੜ੍ਹਿਆ ਹੈ ਜੀ ਜੋ ਪਰਿਆਵਰਨ ਪ੍ਰਬੰਧ ਹੈ ਉਸਨੂੰ ਇਕੋਲੋਜੀ ਦੀ ਜੋ ਇਕਾਈ ਹੈ ਉਸ ਵਜੋਂ ਜਾਣਿਆ ਜਾਂਦਾ ਹੈ ਇਕੋਸਿਸਟਮ। ਜੀਵ ਮੰਡਲ ਤੋਂ ਕੀ ਪ੍ਰਭਾਵ ਹੈ? ਬਾਇਓਸਫੀਅਰ ਕੀ ਹੁੰਦਾ ਹੈ? ਇਸ ਦਾ ਅਰਥ ਹੁੰਦਾ ਹੈ ਜੀ ਜਿਸ ਵਿੱਚ ਜਲ ਮੰਡਲ, ਸਥਲ ਮੰਡਲ ਅਤੇ ਵਾਯੂ ਮੰਡਲ ਆਉਂਦੇ ਹਨ। ਸੋ ਸੱਸਾ ਇਹਦਾ ਰਾਈਟ ਆਨਸਰ। ਮਿੱਟੀ ਨਾਲ ਸੰਬੰਧਿਤ ਵਾਤਾਵਰਨ ਸੰਬੰਧੀ ਤੱਤਾਂ ਨੂੰ ਕੀ ਕਹਿੰਦੇ ਹਾਂ? ਤਾਂ ਇਸ ਨੂੰ ਧਰਤ ਸੰਬੰਧੀ ਤੱਤ ਹੈ ਜੋ ਕਿਹਾ ਜਾਂਦਾ ਹੈ ਅਡੈਫਿਕ ਫੈਕਟਰ ਕਹਿੰਦੇ ਹਾਂ। ਇੰਗਲਿਸ਼ ਵਿੱਚ ਕੀ ਕਿਹਾ ਜਾਂਦਾ ਜੀ? ਅਡੈਫਿਕ ਫੈਕਟਰਸ। ਧਰਤੀ ਦਾ ਉਹ ਹਿੱਸਾ ਜਿਸ ਉੱਤੇ ਜੀਵ ਜੰਤੂ ਰਹਿੰਦੇ ਹਨ ਉਸਨੂੰ ਆਪਾਂ ਕੀ ਕਹਿੰਦੇ ਹਾਂ? ਉਸਨੂੰ ਕਿਹਾ ਜਾਂਦਾ ਹੈ ਜੀ ਜੀਵ ਮੰਡਲ। ਧਰਤ ਉੱਪਰ ਜੀਵ ਮੰਡਲ ਦੀ ਸੰਘਣਤਾ ਕਿੰਨੀ ਹੁੰਦੀ ਹੈ? ਤਾਂ ਇਹ ਹੁੰਦੀ ਹੈ ਜੀ 2.5 ਕਿਲੋਮੀਟਰ। ਨੈਕਸਟ ਹੈ ਜੀ ਧਰਤੀ ਦੀ ਸਤਹ ਉੱਪਰ ਟੁੱਟ ਭੱਜ ਸਦਕਾ ਜੋ ਮੌਜੂਦਾ ਹਮਸ ਜੋ ਜੀਵਨ ਲਈ ਲਾਭਦਾਇਕ ਹੁੰਦਾ ਹੈ ਉਹ ਕਿਹੜਾ ਹੈ? ਤਾਂ ਉਹ ਹੈ ਜੀ ਸਥਲ ਮੰਡਲ। ਧਰਤੀ ਦਾ ਕਿਹੜਾ ਹਿੱਸਾ ਇਸ ਨੂੰ ਹਾਨੀਕਾਰਕ ਵਿਕਰਨਾਂ ਤੋਂ ਬਚਾਉਂਦਾ ਹੈ? ਉਹ ਹੈ ਜੀ ਵਾਯੂ ਮੰਡਲ। ਇਟ ਇਜ਼ ਦਾ ਰਾਈਟ ਆਨਸਰ। ਵਾਤਾਵਰਣ ਦੇ ਅਜੈਵਿਕ ਘਟਕ ਕੌਣ ਪੈਦਾ ਕਰਦੇ? ਤਾਂ ਇਹ ਸਾਰੇ ਕਰਦੇ ਹਨ, ਜਲ ਮੰਡਲ, ਵਾਯੂ ਮੰਡਲ, ਸਥਲ ਮੰਡਲ। ਕੁਦਰਤੀ ਸਾਧਨਾਂ ਨੂੰ ਧਰਤੀ ਦੇ ਸਾਧਨ ਵੀ ਕਿਹਾ ਜਾਂਦਾ ਕਿਉਂਕਿ ਉਹਨਾਂ ਨੂੰ ਡੈਸ਼ ਤੋਂ ਪ੍ਰਾਪਤ ਕੀਤਾ ਜਾਂਦਾ, ਕਿਉਂਕਿ ਉਹਨਾਂ ਨੂੰ ਸਥਲ ਮੰਡਲ, ਜਲ ਮੰਡਲ, ਵਾਯੂ ਮੰਡਲ ਤੋਂ ਸਾਰਿਆਂ ਤੋਂ ਹੀ ਪ੍ਰਾਪਤ ਕੀਤਾ ਜਾਂਦਾ ਹੈ। ਹੇਠ ਲਿਖਿਆ ਵਿੱਚੋਂ ਕਿਹੜਾ ਸਾਧਨ ਆਪਣੇ ਰਸਾਇਣਿਕ ਸਰੂਪ ਕਰਕੇ ਇੱਕ ਮਿਸ਼ਰਣ ਹੈ? ਤਾਂ ਉਹ ਹੈ ਜੀ ਮਿੱਟੀ। ਨਿਰਜੀਵ ਸਾਧਨਾਂ ਵਿੱਚ ਹੇਠਾਂ ਲਿਖਿਆਂ ਵਿੱਚੋਂ ਕਿਸ ਨੂੰ ਸ਼ਾਮਿਲ ਕੀਤਾ ਜਾਂਦਾ ਹੈ? ਤਾਂ ਇਸ ਵਿੱਚ ਪਾਣੀ, ਖਣਿਜ, ਹਵਾ ਸਾਰੇ ਹੀ ਸ਼ਾਮਿਲ ਕੀਤੇ ਜਾਂਦੇ ਹਨ। ਪਥਰਾਟ ਬਾਲਣਾਂ ਨੂੰ ਕਿਸ ਵਿੱਚ ਆਪਾਂ ਸ਼ਾਮਿਲ ਕਰਦੇ ਹਾਂ? ਸਜੀਵ ਸਾਧਨ ਦੇ ਵਿੱਚ। ਪ੍ਰਵਾਸੀ ਪੰਛੀ ਕੀ ਹੁੰਦੇ ਹਨ? ਇਹ ਜੀ ਬਹੁਰਾਸ਼ਟਰੀ ਸਾਧਨ ਹਨ। ਹੇਠ ਲਿਖਿਆਂ ਵਿੱਚੋਂ ਕਿਹੜਾ ਅੰਤਰਰਾਸ਼ਟਰੀ ਸਾਧਨ ਹੈ? ਉਹ ਹੈ ਜੀ ਸੂਰਜੀ ਪ੍ਰਕਾਸ਼। ਕਿਹੜਾ ਨਵਿਆਉਣਯੋਗਨ ਸਾਧਨ ਨਹੀਂ ਹੈ? ਤਾਂ ਉਹ ਹੈ ਕਿਹੜਾ ਨਵਿਆਉਣਯੋਗਨ ਸਾਧਨ ਹੈ? ਉਹ ਹੈ ਜੀ ਜੰਗਲ ਅਤੇ ਜੰਗਲੀ ਜੀਵਨ। ਸੀਮਤ ਸਾਧਨਾਂ ਨੂੰ ਆਪਾਂ ਕੀ ਕਹਿ ਸਕਦੇ ਹਾਂ? ਖਤਮ ਹੋਣ ਵਾਲੇ ਸਾਧਨ ਜੋ ਕਿ ਸਮੇਂ ਦੇ ਨਾਲ ਨਾਲ ਖਤਮ ਹੁੰਦੇ ਜਾਂਦੇ ਹਨ ਤਾਂ ਉਹਨਾਂ ਨੂੰ ਆਪਾਂ ਸੀਮਤ ਜੋ ਸਾਧਨ ਹੈ ਉਹ ਕਹਿੰਦੇ ਹਾਂ। ਨੈਕਸਟ ਹੈ ਜੀ ਹੇਠ ਲਿਖਿਆ ਵਿੱਚੋਂ ਕਿਹੜੇ ਨਾ ਖਤਮ ਹੋਣ ਵਾਲੇ ਸਾਧਨ ਹਨ? ਇਹਨਾਂ ਵਿੱਚੋਂ ਕਿਹੜੇ ਸਾਧਨ ਹਨ ਜਿਹੜੇ ਖਤਮ ਨਹੀਂ ਹੋਣਗੇ? ਤਾਂ ਉਹ ਹੁੰਦਾ ਹੈ ਜੀ ਵਰਖਾ ਅਤੇ ਚੀਕਨੀ ਮਿੱਟੀ। ਹੇਠ ਲਿਖਿਆ ਵਿੱਚੋਂ ਕਿਹੜਾ ਇੱਕ ਅੰਤਰਰਾਸ਼ਟਰੀ ਸਾਧਨ ਹੈ? ਤਾਂ ਉਹ ਹੁੰਦਾ ਹੈ ਜੇ ਆਪਾਂ ਹੁਣੇ ਪੜ੍ਹਿਆ ਸੀ ਸੂਰਜੀ ਪ੍ਰਕਾਸ਼। ਵਾਤਾਵਰਨ ਵਿੱਚ ਜੋ ਸਥਾਨਿਕ ਪਰਿਵਰਤਨ ਹੈ ਉਸਨੂੰ ਕੀ ਕਿਹਾ ਜਾਂਦਾ ਹੈ? ਤਾਂ ਉਸਨੂੰ ਆਪਾਂ ਕਹਿੰਦੇ ਹਾਂ ਜੀ ਸੂਖਮ ਜਲਵਾਯੂ। ਨੈਕਸਟ ਹੈ ਜੀ ਭੋਜਨ ਜਾਲ ਵਿੱਚ ਕੀ ਸ਼ਾਮਿਲ ਹੁੰਦਾ ਹੈ? ਇਸ ਦੇ ਵਿੱਚ ਆਪਸੀ ਸੰਬੰਧ ਵਿੱਚ ਜੋ ਸੰਬੰਧਿਤ ਭੋਜਨ ਲੜੀਆਂ ਹਨ, ਇੰਟਰਲਿੰਕਿੰਗ ਲਿੰਕਿਸ ਜੋ ਫੂਡ ਚੇਨਸ ਹਨ ਉਹ ਇਸ ਦੇ ਵਿੱਚ ਆਉਂਦੀਆਂ ਹਨ। ਨਵਿਆਉਣਯੋਗ ਉਤਪਾਦ ਆਪਾਂ ਨੂੰ ਕਿੱਥੋਂ ਮਿਲਦੇ ਹਨ? ਤਾਂ ਆਪਾਂ ਨੂੰ ਖੇਤੀ ਦੇ ਵਿੱਚੋਂ ਮਿਲਦੇ ਹਨ, ਐਗਰੀਕਲਚਰ ਦੇ ਵਿੱਚੋਂ। ਨੈਕਸਟ ਹੈ ਜੀ ਜੋ ਟਰਮ ਇਕੋਲੋਜੀ ਹੈ ਇਹ ਕਿਹਨੇ ਕੁਆਇਨ ਕੀਤੀ ਸੀ? ਪਹਿਲਾਂ ਵੀ ਆਪਾਂ ਪੜ੍ਹਿਆ ਹੈ ਹੈਕਲ ਦੇ ਦੁਆਰਾ ਜੋ ਇਕੋਲੋਜੀ ਵਾਲੀ ਟਰਮ ਹੈ ਉਹ ਦਿੱਤੀ ਗਈ ਹੈ। ਨੈਕਸਟ ਹੈ ਜੀ ਹੇਠਾਂ ਲਿਖਿਆਂ ਵਿੱਚੋਂ ਕਿਹੜਾ ਵਾਤਾਵਰਨ ਦਾ ਅਜੈਵਿਕ ਘਟਕ ਹੈ, ਕਿਹੜਾ ਕਿ ਅਬਾਇਓਟਿਕ ਕੰਪੋਨੈਂਟ ਹੈ? ਤਾਂ ਉਹ ਹੈ ਜੀ ਹਮਸ। ਹੇਠ ਲਿਖਿਆਂ ਵਿੱਚੋਂ ਇੱਕ ਕਥਨ ਗਲਤ ਹੈ ਉਹ ਆਪਾਂ ਦੱਸਣਾ ਹੈ, ਤਾਂ ਉਹ ਹੈ ਜੀ ਪਰਿਆਵਰਨ ਪ੍ਰਣਾਲੀ ਵਿੱਚ ਜੋ ਊਰਜਾ ਹੁੰਦੀ ਹੈ ਉਹ ਮੁੜ ਤੋਂ ਵਰਤਣਯੋਗ ਹੋ ਜਾਂਦੀ ਹੈ। ਤਾਂ ਇਹ ਕੀ ਹੈ? ਇੱਕ ਗਲਤ ਆਪਸ਼ਨ ਹੈ। ਜੇਕਰ ਸਾਰੇ ਪੌਦੇ ਖਤਮ ਹੋ ਜਾਂਦੇ ਹਨ ਤਾਂ ਜਾਨਵਰ ਹੇਠਾਂ ਲਿਖਿਆਂ ਵਿੱਚੋਂ ਕਿਸ ਦੀ ਅਣਉਪਲਬਧਤਾ ਕਰਕੇ ਮਰ ਜਾਣਗੇ? ਤਾਂ ਕਿਉਂਕਿ ਆਕਸੀਜਨ ਖਤਮ ਹੋ ਜਾਏਗੀ ਜਿਸ ਦਾ ਕਰਕੇ ਜੋ ਜਾਨਵਰ ਹਨ ਉਹ ਮਰ ਜਾਣਗੇ। ਧਰਤੀ ਜਿਸ ਦੇ ਵਿੱਚ ਸਾਡੇ ਗ੍ਰਹਿ ਹੁੰਦੇ ਹਨ ਅਤੇ ਨਾਈਟ੍ਰੋਜਨ ਸਭ ਤੋਂ ਵੱਡਾ ਭੰਡਾਰ ਹੈ, ਕਿੱਥੇ ਹੈ? ਤਾਂ ਇਹ ਹੈ ਜੀ ਵਾਯੂ ਮੰਡਲ ਦੇ ਵਿੱਚ।
ਨੈਕਸਟ ਹੈ ਜੀ ਜੋ ਲੜੀਵਾਰ ਪੋਸ਼ਣ ਪੱਧਰ ਅਤੇ ਪ੍ਰਦੂਸ਼ਕਾਂ ਦੇ ਕੇਂਦਰੀਕ੍ਰਿਤ ਹੋਣ ਦੀ ਪ੍ਰਵਿਰਤੀ ਹੈ ਉਸਨੂੰ ਆਪਾਂ ਕੀ ਕਹਿੰਦੇ ਹਾਂ, ਉਸਨੂੰ ਕਿਹਾ ਜਾਂਦਾ ਹੈ ਜੀ ਬਾਇਓ ਮੈਗਨੀਫਿਕੇਸ਼ਨ। ਇਹ ਆਪਾਂ ਕੀ ਕਹਿ ਸਕਦੇ ਹਾਂ, ਟੈਂਡੈਂਸੀ ਆਫ ਪਲੂਟੈਂਟਸ ਟੂ ਬਿਕਮ ਕੋਨਸਨਟ੍ਰੇਟਡ ਇਨ ਸਕਸੈਸਿਵ ਟ੍ਰੋਫਿਕ ਲੈਵਲ। ਲੜੀਵਾਰ ਪੋਸ਼ਣ ਪੱਧਰ ਅਤੇ ਜੋ ਪ੍ਰਦੂਸ਼ਕ ਹਨ ਉਹਨਾਂ ਦੇ ਕੇਂਦਰੀਕ੍ਰਿਤ ਹੋਣ ਦੀ ਪ੍ਰਵਿਰਤੀ। ਨੈਕਸਟ ਹੈ ਜੀ ਹੇਠ ਲਿਖਿਆਂ ਵਿੱਚੋਂ ਫਾਸਫੋਰਸ ਚੱਕਰ ਵਿੱਚ ਮੁੱਖ ਕਿਹੜੇ ਹਨ, ਤਾਂ ਉਹ ਹਨ ਮੱਛੀ ਅਤੇ ਸਮੁੰਦਰੀ ਪੰਛੀ। ਵਾਯੂ ਮੰਡਲ ਵਿੱਚ ਆਕਸੀਜਨ ਕਿਵੇਂ ਦਾਖਲ ਹੁੰਦੀ ਹੈ, ਤਾਂ ਇਹ ਹੁੰਦੀ ਹੈ ਜੀ ਪ੍ਰਕਾਸ਼ ਸੰਸਲੇਸ਼ਣ ਕਰਕੇ। ਭੋਜਨ ਲੜੀ ਵਿੱਚ ਹਿਰਨ ਕੀ ਹੁੰਦਾ, ਇਹ ਮੁੱਢਲਾ ਖਪਤਕਾਰ ਹੁੰਦਾ। ਨੈਕਸਟ ਹੈ ਜੀ ਹੇਠ ਲਿਖਿਆਂ ਵਿੱਚੋਂ ਕਿਹੜਾ ਪਿਰਾਮਿਡ ਹਮੇਸ਼ਾ ਉੱਪਰ ਵੱਲ ਸਿੱਧਾ ਹੋਵੇਗਾ, ਤਾਂ ਇਹ ਹੁੰਦਾ ਹੈ ਜੀ ਬਾਇਓਮਿਸ ਦਾ ਪਿਰਾਮਿਡ ਅਤੇ ਊਰਜਾ ਦਾ ਪਿਰਾਮਿਡ, ਸੋ ਊੜਾ ਅਤੇ ਆੜਾ। ਹੇਠ ਲਿਖਿਆਂ ਵਿੱਚੋਂ ਕਿਹੜੀ ਭੋਜਨ ਲੜੀ ਹੈ, ਤਾਂ ਉਹ ਆਪਾਂ ਦੱਸਣੀ ਹੈ, ਉਹ ਹੈ ਕਾਂ, ਬੱਕਰੀ, ਮਨੁੱਖ। ਕਿਉਂਕਿ ਜੀ ਜੋ ਬੱਕਰੀ ਹੈ ਉਹ ਕਾਂ ਨੂੰ ਖਾਂਦੀ ਹੈ ਅਤੇ ਮਨੁੱਖ ਬੱਕਰੀ ਨੂੰ। ਪਰਿਆਵਰਨਕ ਪ੍ਰਣਾਲੀ ਦੇ ਵਿੱਚ ਜੋ ਸਵੈ ਨਿਯੰਤ੍ਰਿਤ ਪ੍ਰਣਾਲੀ ਹੈ ਉਹਨੂੰ ਆਪਾਂ ਕੀ ਕਹਿੰਦੇ ਹਾਂ, ਸਵੈ ਨਿਯੰਤ੍ਰਣ ਪ੍ਰਣਾਲੀ ਨੂੰ ਕਿਹਾ ਜਾਂਦਾ ਹੈ ਜੀ ਹੋਮਿਓਸਟੈਟਸ। ਨੈਕਸਟ ਹੈ ਜੀ ਪਰਿਆਵਰਨਕ ਪ੍ਰਣਾਲੀ 'ਚ ਊਰਜਾ ਦਾ ਸਰੋਤ ਕੀ ਹੁੰਦਾ ਹੈ, ਇਹ ਪਹਿਲਾਂ ਵੀ ਆਪਾਂ ਪੜ੍ਹਿਆ ਸੀ ਸੋਲਰ ਸਿਸਟਮ ਜੋ ਸੂਰਜੀ ਪ੍ਰਕਾਸ਼। ਪਰਿਆਵਰਨਕ ਪ੍ਰਣਾਲੀ ਵਿੱਚ ਊਰਜਾ ਦਾ ਪ੍ਰਵਾਹ ਕਿਸ ਪ੍ਰਕਾਰ ਦਾ ਹੁੰਦਾ ਹੈ, ਪਹਿਲੇ ਪੜ੍ਹਿਆ ਸੀ ਜੀ ਯੂਨੀ ਡਾਇਰੈਕਸ਼ਨਲ ਇੱਕ ਦਿਸ਼ਾਈ। ਲੋਕਾਂ ਲਈ ਫਾਈਟੋ ਪਲੈਂਕਟਨ ਕਿਉਂ ਮਹੱਤਵਪੂਰਨ ਹੁੰਦੇ ਹਨ, ਕਿਉਂਕਿ ਜੀ ਜੋ ਫਾਈਟੋ ਪਲੈਂਕਟਨ ਹੁੰਦੇ ਹਨ ਵਧੇਰੇ ਜਨਸੰਖਿਆ ਇਸ ਗੱਲ ਦਾ ਸੂਚਕ ਹੁੰਦੀ ਹੈ ਸਮੁੰਦਰ ਵਧੀਆ ਹਾਲਤ 'ਚ ਆ। ਪਲੈਂਕਟਨ ਸਮੁੰਦਰ ਦੀ ਭੋਜਨ ਲੜੀ ਦਾ ਆਧਾਰ ਹੁੰਦੇ ਆ। ਮਨੁੱਖ ਪ੍ਰੋਟੀਨ ਲਈ ਮੱਛੀ 'ਤੇ ਨਿਰਭਰ ਕਰਦੇ ਹਾਂ ਅਤੇ ਮੱਛੀ ਉਸ ਭੋਜਨ ਲੜੀ 'ਤੇ ਨਿਰਭਰ ਕਰਦੀ ਹੈ ਜੋ ਪਲੈਂਕਟਨ ਤੋਂ ਸ਼ੁਰੂ ਹੁੰਦੀ ਹੈ, ਸੋ ਸੱਸਾ ਇਜ਼ ਦਾ ਰਾਈਟ ਆਨਸਰ। ਸੋ ਇਸ ਦੇ ਨਾਲ ਹੀ ਆਪਣੇ ਜੋ ਇਸ ਟੋਪਿਕ ਦੇ ਇੰਪੋਰਟੈਂਟ ਐਮ ਸੀ ਕਿਊਜ਼ ਹਨ ਉਹ ਖਤਮ ਹੋ ਗਏ ਹਨ। ਤੁਸੀਂ ਇਸ ਐਮ ਸੀ ਕਿਊਜ਼ ਨੂੰ ਅਤੇ ਜੋ ਥੇਰੀ ਵਾਲਾ ਪਾਰਟ ਇਸ ਨੂੰ ਚੰਗੀ ਤਰ੍ਹਾਂ ਰਿਵਾਈਜ਼ ਕਰ ਲੈਣਾ ਹੈ। ਇਸ ਤੋਂ ਬਾਅਦ ਜੀ ਆਪਣੀਆਂ ਜੋ ਹੋਰ ਵੀਡੀਓਜ਼ ਹਨ ਉਹਨਾਂ ਵਿੱਚ ਆਪਾਂ ਨੈਕਸਟ ਟੋਪਿਕ ਕਵਰ ਕਰਾਂਗੇ ਜੋ ਕਿ ਇੰਪੋਰਟੈਂਟ ਹਨ, ਨਾਲ ਦੀ ਨਾਲ ਹੀ ਉਹਨਾਂ ਦੇ ਐਮ ਸੀ ਕਿਊਜ਼ ਵੀ ਆਪਾਂ ਸੋਲਵ ਕਰ ਲਵਾਂਗੇ। ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ, ਅਤੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਆਪਣਾ ਜੋ ਟੈਲੀਗ੍ਰਾਮ ਗਰੁੱਪ ਦਾ ਲਿੰਕ ਹੈ ਉਹ ਪਾ ਦੇਵਾਂਗੇ, ਉਸਨੂੰ ਤੁਸੀਂ ਜੁਆਇਨ ਕਰ ਲੈਣਾ, ਕਿਉਂਕਿ ਤੁਹਾਨੂੰ ਜੋ PDF ਹੈ ਉੱਥੇ ਅਵੇਲੇਬਲ ਹੋ ਜਾਣਗੇ। ਸੋ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਣਾ ਨਾ ਭੁੱਲਣਾ ਜੀ, ਐਂਡ ਤੱਕ ਜ਼ਰੂਰ ਦੇਖਣਾ, ਅਤੇ ਜੋ ਬੱਚੇ ਹਨ ਉਹਨਾਂ ਨਾਲ ਜ਼ਰੂਰ ਸ਼ੇਅਰ ਕਰ ਦੇਣਾ। ਥੈਂਕ ਯੂ ਫੋਰ ਵਾਚਿੰਗ ਮਾਈ ਵੀਡੀਓ।